ਗੁਰੂ ਤੇਗ ਬਹਾਦਰ ਸਾਹਿਬ ਬਾਰੇ ਇੱਕ ਨਜ਼ਮ ਪੇਸ਼ ਹੈ ਮੇਰਾ ਬਾਬਲ ਹਕ ਸੱਚ ਦੀ ਰਖਵਾਲੀ ਵਾਲਾ ਪਰਚਮ ਹੱਥੀਆ ਪਕੜ ਕੇ ਹਕ ਸੱਚ ਦੀ ਰਖਵਾਲੀ ਵਾਲਾ ਪਰਚਮ ਹੱਥੀਆ ਪਕੜ ਕੇ ਆਨੰਦਪੁਰ ਤੋਂ ਡਾਂਡੇ ਮਿੰਡੇ ਬਾਹੋਦਾਹੀ ਤੁਰਿਆ ਸੂਰਾ ਕਹਿਣੀ ਤੇ ਕਥਨੀ ਦਾ ਪੂਰਾ ਸਿਰਫ ਜਨੇਊ ਜਾਂ ਕਸ਼ਮੀਰੀ ਤੁਰਿਆ ਨਾਓ ਪੰਡਤਾਂ ਖਾਤਰ ਮੇਰਾ ਬਾਬਲ ਤੇਗ ਬਹਾਦਰ ਹਕ ਸੱਚ ਦੀ ਰਖਵਾਲੀ ਵਾਲਾ ਪਰਚਮ ਹੱਥੀ ਆਪ ਪਕੜ ਕੇ ਆਨੰਦਪੁਰ ਤੋਂ ਡਾਂਡੇ ਮਿੰਡੇ ਵਾਹੋਦਾਹੀ ਤੁਰਿਆ ਸੂਰਾ ਕਹਿਣੀ ਤੇ ਕਥਨੀ ਦਾ ਪੂਰਾ ਸਿਰਫ ਜਨੇਊ ਜਾਂ ਕਸ਼ਮੀਰੀ ਤੁਰਿਆ ਨਾਓ ਪੰਡਤਾਂ ਖਾਤਰ ਮੇਰਾ ਬਾਬਲ ਤੇਗ ਬਹਾਦਰ ਉਹ ਤਾਂ ਭੈਣ ਜਾਣਿਆ ਨੂੰ ਇਹ ਕਹਿਣ ਗਿਆ ਸੀ ਨਾ ਭੈ ਦੇਣਾ ਨਾ ਭੈ ਮੰਨਣਾ ਕੂੜ ਦਾ ਭਾਂਡਾ ਹੱਥੀ ਭੰਨਣਾ ਆਪ ਤੁਰ ਪਿਆ ਦਿੱਲੀ ਦੇ ਵੱਲ ਆਪ ਕਹਾਂਗਾ ਮੈਂ ਆਪਣੀ ਗੱਲ ਉਹ ਤਾਂ ਪੈਵਣ ਜਾ ਰਿਆਂ ਨੂੰ ਇਹ ਕਹਿਣ ਗਿਆ ਸੀ ਨਾ ਪੈ ਦੇਣਾ ਨਾ ਪੈ ਮੰਨਣਾ ਕੂੜ ਦਾ ਭਾਂਡਾ ਹੱਥੀ ਭੰਨਣਾ ਆਪ ਤੁਰ ਪਿਆ ਦਿੱਲੀ ਦੇ ਵੱਲ ਆਪ ਕਹਾਂਗਾ ਮੈਂ ਆਪਣੀ ਗੱਲ ਤਖਤ ਨਸ਼ੀਨਾ ਦੇ ਘਰ ਜਾ ਕੇ ਲਾਲ ਕਿਲੇ ਦੇ ਦਰ ਦੀਵਾਰਾਂ ਸ਼ਬਦ ਬਾਣ ਦੇ ਨਾਲ ਠਕੋਰੂੰ ਪੱਥਰ ਚਿੱਤ ਨੂੰ ਵੇਖਿਓ ਭੋਰੂੰ ਤਖਤ ਨਸ਼ੀਨਾ ਦੇ ਘਰ ਜਾ ਕੇ ਲਾਲ ਕਿਲੇ ਦੇ ਦਰ ਦੀਵਾਰਾਂ ਸ਼ਬਦ ਬਾਣ ਦੇ ਨਾਲ ਠਕੋਰੂੰ ਪੱਥਰ ਚਿੱਤ ਨੂੰ ਵੇਖਿਓ ਭੋਰੂੰ ਦੀਨ ਬਹਾਨੇ ਈਨ ਮਨਾਉਣੀ ਨਾ ਹੈ ਮੰਨਣੀ ਦੀਨ ਬਹਾਨੇ ਈਨ ਮਨਾਉਣੀ ਨਾ ਹੈ ਮੰਨਣੀ ਕੂੜੀ ਕੰਧ ਹੈ ਇਦਾਂ ਭੰਨਣੀ ਤਿਲਕ ਜਨੇਊ ਤਸਬੀਹ ਮੰਨ ਕੇ ਖੁਦ ਆਪਣੀ ਰਖਵਾਲੀ ਦੇ ਲਈ ਜੀ ਅਜ ਖੜੇ ਨਾ ਹੋਏ ਤਣ ਕੇ ਰਿੰਗਣ ਹਾਰੇ ਬਣ ਜਾਣੇ ਇਹ ਨਾਖ ਖੜੱਪੇ ਜ਼ੋਰ ਜ਼ਬਰਦਸਤ ਆਲਮ ਚਪਰੂ ਅਸਰੂ ਚੱਪੇ ਚੱਪੇ ਰਿੰਗਣ ਹਾਰੇ ਬਣ ਜਾਣੇ ਨਾਖ ਖੜੱਪੇ ਜ਼ੋਰ ਜ਼ਬਰਦਸਤ ਆਲਮ ਪਸਰੂ ਚੱਪੇ ਚੱਪੇ ਮੇਰੇ ਧਰਮੀ ਬਾਬਲ ਨੇ ਠੀਕ ਕਿਹਾ ਸੀ ਔਰੰਗਜ਼ੇਬ ਤੂੰ ਬਾਤ ਸਮਝ ਲੈ ਮੇਰੇ ਧਰਮੀ ਬਾਬਲ ਨੇ ਠੀਕ ਕਿਹਾ ਸੀ ਔਰੰਗਜ਼ੇਬ ਤੂੰ ਬਾਤ ਸਮਝ ਲੈ ਜੇਕਰ ਜ਼ਬਰ ਜਨੇਊ ਕਰਦਾ ਸੁੰਨਤ ਧਾਰੀ ਹੁੰਦਾ ਜ਼ੋਰ ਜ਼ੁਲਮ ਤੋਂ ਡਰਦਾ ਮੈਂ ਤਾਂ ਇਸੇ ਮਾਰਗ ਤੁਰ ਕੇ ਆ ਜਾਣਾ ਸੀ ਔਰੰਗਜ਼ੇਬ ਤੂੰ ਬਾਤ ਸਮਝ ਲੈ ਜੇਕਰ ਜ਼ਬਰ ਜਨੇਊ ਕਰਦਾ ਸੁੰਨ ਧਾਰੀ ਹੁੰਦਾ ਜੋਰ ਜ਼ੁਲਮ ਤੋਂ ਡਰਦਾ ਮੈਂ ਤਾਂ ਇਸੇ ਮਾਰਗ ਤੁਰ ਕੇ ਆ ਜਾਣਾ ਸੀ ਤਿਲਕ ਧਾਰੀਆਂ ਨੂੰ ਵੀ ਇਹ ਸਮਝਾ ਜਾਣਾ ਸੀ ਤਿਲਕ ਧਾਰੀਆਂ ਨੂੰ ਵੀ ਇਹ ਸਮਝਾ ਜਾਣਾ ਸੀ ਧਰਮ ਕਰਮ ਤਲਵਾਰ ਸਹਾਰੇ ਪੜਦਾ ਨਹੀਂ ਹੈ ਧਰਮ ਕਰਮ ਤਲਵਾਰ ਸਹਾਰੇ ਪੜਦਾ ਨਹੀਂ ਹੈ ਜਿਸ ਬੂਟੇ ਦੀ ਜੜ ਦੇ ਥੱਲੇ ਜਿਸ ਬੂਟੇ ਦੀ ਜੜ ਦੇ ਥੱਲੇ ਕੂੜ ਕੁਫਰ ਦੀ ਢੇਰੀ ਹੋਵੇ ਸਦੀਆਂ ਤੀਕਰ ਫਲਦਾ ਨਹੀਂ ਹੈ ਮੇਰੇ ਬਾਬਲ ਸੀਸ ਕਿਟਾਇਆ ਤਖਤਾ ਚੁਣਿਆ ਤਖਤ ਨਿਵਾਇਆ ਮੇਰੇ ਬਾਬਲ ਸੀਸ ਕਿਟਾਇਆ ਤਖਤਾ ਚੁਣਿਆ ਤਖਤ ਨਿਵਾਇਆ ਨਾਲੇ ਇਹ ਵੀ ਸਭ ਕੁ ਪੜਾਇਆ ਸਦਾ ਨਹੀਂ ਥਿਰ ਰਹਿੰਦੀ ਤਾਕਤ ਭਰਮ ਜਾਲ ਹੈ ਨਿਰੀਪੁਰੀ ਬਦਲਾਂ ਦੀ ਛਾਇਆ ਮੇਰੇ ਬਾਬਲ ਸੀਸ ਕਿਟਾਇਆ ਤਖਤਾ ਚੁਣਿਆ ਤਖਤ ਨਿਵਾਇਆ ਨਾਲੇ ਇਹ ਵੀ ਸਭ ਕੁ ਪੜਾਇਆ ਸਦਾ ਨਹੀਂ ਥਿਰ ਰਹਿੰਦੀ ਤਾਕਤ ਭਰਮ ਜਾਲ ਹੈ ਨਿਰੀਪੁਰੀ ਬਦਲਾਂ ਦੀ ਛਾਇਆ ਮਨ ਪੁੱਛਦਾ ਹੈ ਕਿਹੜਾ ਫੇਰ ਅਨੰਦਪੁਰੀ ਤੋਂ ਮੁੜ ਕੇ ਧਾਵੇ ਤਖ਼ਤ ਤਾਜ ਨੂੰ ਇਹ ਸਮਝਾਵੇ ਜ਼ਬਰ ਜ਼ੁਲਮ ਜੇ ਹੱਦ ਟੱਪ ਜਾਵੇ ਖਿਸਕ ਜਾਣ ਇਦਾਂ ਹੀ ਪਾਵੇ ਕੁਲ ਧਰਤੀ ਦੇ ਵਨ ਸਵੰਨੇ ਜੇ ਨਾ ਰਹੇ ਖਿੜੇ ਫੁੱਲ ਪੱਤੀਆਂ ਕਿੰਜ ਆਵੇਗੀ ਰੁੱਤ ਬਸੰਤੀ ਵਗਣ ਗਿਆ ਫਿਰ ਪਾਉਣਾ ਤੱਤੀਆਂ ਕਿਹੜਾ ਫੇਰ ਅਨੰਦਪੁਰੀ ਤੋਂ ਮੁੜ ਕੇ ਧਾਵੇ ਤਖ਼ਤ ਤਾਜ ਨੂੰ ਇਹ ਸਮਝਾਵੇ ਜ਼ਬਰ ਜ਼ੁਲਮ ਜੇ ਹੱਦ ਟੱਪ ਜਾਵੇ ਖਿਸਕ ਜਾਣ ਇਦਾਂ ਹੀ ਪਾਵੇ ਕੋਲ ਧਰਤੀ ਦੇ ਵਨਸਵਨੇ ਜੇ ਨਾ ਰਹੇ ਖਿੜੇ ਫੁੱਲ ਪੱਤੀਆਂ ਕਿੰਝ ਆਵੇਗੀ ਰੁੱਤ ਬਸੰਤੀ ਵਗਣਗੀਆਂ ਪੌਣਾ ਫਿਰ ਤੱਤੀਆਂ ਕੂੜਮਾਵਸ ਕਾਲਾ ਅੰਬਰ ਕੂੜਮਾਵਸ ਕਾਲਾ ਅੰਬਰ ਕਿਉਂ ਤੜਦੇ ਹੋਏ ਏ ਡੜੰਬਰ ਕੂੜਮਾਵਸ ਕਾਲਾ ਅੰਬਰ ਕਿਉਂ ਤਣਦੇ ਹੋਏ ਐ ਡੜੰਬਰ ਮੇਰਾ ਬਾਬਲ ਦਿੱਲੀ ਅੰਦਰ ਅੱਜ ਵੀ ਸਾਨੂੰ ਵੇਖ ਰਿਹਾ ਹੈ ਮੇਰਾ ਬਾਬਲ ਦਿੱਲੀ ਅੰਦਰ ਅੱਜ ਵੀ ਸਾਨੂੰ ਵੇਖ ਰਿਹਾ ਹੈ ਜ਼ੋਰ ਨਾਲ ਹਾਂ ਜਬਰ ਨਾਲ ਹਾਂ ਸ਼ਬਦ ਨਾਲ ਹਾਂ ਕਬਰ ਨਾਲ ਹਾਂ ਮੇਰਾ ਬਾਬਲ ਦਿੱਲੀ ਅੰਦਰ ਅੱਜ ਵੀ ਸਾਨੂੰ ਵੇਖ ਰਿਹਾ ਹੈ ਜ਼ੋਰ ਨਾਲ ਹਾਂ ਜ਼ਬਰ ਨਾਲ ਹਾਂ ਸ਼ਬਦ ਨਾਲ ਹਾਂ ਕਬਰ ਨਾਲ ਹਾਂ ਸਿਰ ਤੇ ਸੂਰਜ ਸੱਚ ਦਾ ਚੜਿਆ ਸ਼ਬਦ ਸਮਾਰਨ ਹਾਰ ਨਾ ਪੜਿਆ ਸਾਡੀ ਹੀ ਅਲਗਰਦੀ ਜੇਕਰ ਅਖਲੀ ਕੁੰਡੇ ਜੰਦਰੇ ਮਾਰੇ ਹਰ ਵਾਰੀ ਕਿਉਂ ਆ ਕੇ ਬਾਬਲ ਕਾਜ ਸਵਾਰੇ ਦੀਨ ਧਰਮ ਦੇ ਰਾਖੇ ਉਹ ਅੰਦਰ ਝਾਤੀ ਮਾਰੋ ਜੋ ਗੁਰਦੱਸੀ ਬਾਟ ਉਸ ਦੇ ਸ਼ਰਾਹਾਂ ਦੇ ਵਿੱਚ ਬਹਾਰੀ ਮਾਰੋ ਜੋ ਗੁਰਦੱਸੀ ਬਾਟ ਉਸ ਦੇ ਰਾਹਾਂ ਵਿੱਚ ਬੁਹਾਰੀ ਮਾਰੋ ਆਪੇ ਪੜ ਕੇ ਆਪ ਵਿਚਾਰੋ ਬਰਖਰਦਾਰੋ ਹੱਕ ਸੱਚ ਦੀ ਰਖਵਾਲੀ ਵਾਲਾ ਪਰਚਮ ਹੱਥੀ ਆਪ ਪਕੜ ਕੇ ਆਨੰਦਪੁਰ ਤੋਂ ਡਾਂਡੇ ਮਿੰਡੇ ਵਾਹੋ ਦਾਹੀ ਤੁਰਿਆ ਸੂਰਾ ਕਹਿਣੀ ਤੇ ਕਥਣੀ ਦਾ ਪੂਰਾ ਸਿਰਫ ਜਨੇਊ ਜਾਂ ਕਸ਼ਮੀਰੀ ਤੁਰਿਆ ਨਾਉ ਪੰਡਤਾਂ ਖਾਤਰ ਮੇਰਾ ਬਾਬਲ ਤੇਗ ਬਹਾਦਰ ਮੇਰਾ ਬਾਬਲ ਤੇਗ ਬਹਾਦਰ